गुड इवनिंग एवरीवन। एम आई ऑडिबल विजिबल? ਹਾਂਜੀ ਰਜੇ, ਕੱਲ ਇੰਟਰਨੈਟ ਦਿੱਕਤ ਸੀ। ਹਾਂਜੀ, ਮੇਰੀ ਆਵਾਜ਼ ਆ ਰਹੀ ਹੈ ਬਿਲਕੁਲ ਪ੍ਰੋਪਰ? ਆਵਾਜ਼ ਆ ਰਹੀ ਹੈ ਰਜੇ ਮੇਰੀ? ਓਕੇ, ਸੋ ਅੱਜ ਆਪਾਂ ਕਲਾਸ ਫਟਾਫਟ ਸਟਾਰਟ ਕਰਦੇ ਹਾਂ, ਅਤੇ ਮੈਨੂੰ ਫਸਟ ਕੁਸ਼ਚਨ ਦਾ ਆਂਸਰ ਦੱਸੋ। ਥਿੰਕਿੰਗ ਪ੍ਰੋਸੈਸ ਇਨਵੋਲਵਡ ਇਨ ਪ੍ਰੋਡਿਊਸਿੰਗ ਐਨ ਆਈਡੀਆ ਔਰ ਕਨਸੈਪਟ ਦੈਟ ਇਜ਼ ਨਿਊ, ਓਰਿਜਨਲ ਐਂਡ ਯੂਜ਼ਫੁਲ ਇਜ਼ ਟਰਮਡ ਐਜ਼। ਇੱਕ ਨਵਾਂ ਵਿਚਾਰ ਜਾਂ ਸੰਕਲਪ ਪੈਦਾ ਕਰਨ ਦੇ ਵਿੱਚ ਜਿਹੜੀ ਆਪਣੀ ਸੋਚਣ ਦੀ ਸ਼ਕਤੀ ਹੈ, ਸੋਚਣ ਦੀ ਪ੍ਰਕਿਰਿਆ ਹੈ, ਜੋ ਨਵਾਂ, ਮੌਲਿਕ ਅਤੇ ਉਪਯੋਗੀ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਰਚਨਾਤਮਕਤਾ, ਨਵੀਨਤਾ, ਇੰਟੈਲੀਜੈਂਸ ਜਾਂ ਫਿਰ ਸਿੰਟੈਕਸ? ਕੀ ਕਹਿੰਦੇ ਉਹਨੂੰ ਆਪਾਂ? ਕ੍ਰੀਏਟਿਵਿਟੀ, ਇਨੋਵੇਸ਼ਨ, ਇੰਟੈਲੀਜੈਂਸ ਜਾਂ ਫਿਰ ਸਿੰਟੈਕਸ? ਕੀ ਆਂਸਰ ਆਏਗਾ? ਹਾਂਜੀ ਰਾਜੇ, ਸੈਸ਼ਨ ਨੂੰ ਸ਼ੇਅਰ ਕਰ ਦਿਓ ਸਾਰੇ ਜਣੇ ਆਪਣੇ ਫਰੈਂਡਸ ਦੇ ਨਾਲ, ਲਾਈਕ ਕਰ ਦਿਓ ਸੈਸ਼ਨ ਨੂੰ। ਕੱਲ੍ਹ ਇੰਟਰਨੈਟ ਦੀ ਪ੍ਰੋਬਲਮ ਸੀਗੀ, ਇਸ ਕਰਕੇ ਕਲਾਸ ਨਹੀਂ ਲੱਗੀ ਸੀ। ਹੁਣ ਵੈਸੇ ਤਾਂ ਡੇਲੀ ਕਲਾਸ ਲੱਗਦੀ ਆ ਆਪਣੀ, ਸਟਾਰਟ ਨਹੀਂ ਹੋ ਰਹੀ ਸੀ ਕਲਾਸ। ਮੈਂ ਟਰਾਈ ਤਾਂ ਕੀਤਾ ਸੀ ਕੱਲ੍ਹ ਵੀ। ਨਹੀਂ ਰਾਜੇ, ਆਪਣਾ ਇੰਟਰਨੈਟ ਚੈੱਕ ਕਰੋ, ਮੇਰੇ ਕੋਲੇ ਕਲਾਸ ਬਿਲਕੁਲ ਸਹੀ ਚੱਲ ਰਹੀ ਹੈ। ਆਪਣਾ ਕਨੈਕਸ਼ਨ ਚੈੱਕ ਕਰੋ, ਮੇਰੇ ਕੋਲੇ ਕਲਾਸ ਬਿਲਕੁਲ ਸਹੀ ਚੱਲ ਰਹੀ ਹੈ ਰਾਜੇ। ਆਂਸਰ ਦੱਸੋ ਕੀ ਆਏਗਾ? ਇੰਟੈਲੀਜੈਂਸ, ਸੀ ਆਪਸ਼ਨ, ਇੰਟੈਲੀਜੈਂਸ ਇਜ਼ ਦਾ ਰਾਈਟ ਆਂਸਰ। ਨੈਕਸਟ, ਅਕੋਰਡਿੰਗ ਟੂ NCF 2005, ਦਾ ਰੋਲ ਆਫ ਟੀਚਰ ਹੈਜ਼ ਬੀਨ ਆਫ ਦੈਟ ਆ। ਨੈਸ਼ਨਲ ਕਰੀਕੁਲਮ ਫਰੇਮਵਰਕ 2005 ਦੇ ਅਕੋਰਡਿੰਗ ਟੀਚਰ ਦਾ ਰੋਲ ਕੀ ਹੈ? ਅਥਾਰਿਟੀ, ਡਿਕਟੇਟਰਸ਼ਿਪ, ਪਰਮਿਸਿਵ ਜਾਂ ਫਿਰ ਫੈਸਿਲੀਟੇਟਰ? NCF 2005 ਦੇ ਅਕੋਰਡਿੰਗ ਅਧਿਆਪਕ ਦੀ ਕੀ ਭੂਮਿਕਾ? ਅਥਾਰਿਟੀ, ਤਾਨਾਸ਼ਾਹੀ, ਆਗਿਆਕਾਰੀ ਜਾਂ ਫਿਰ ਫੈਸਿਲੀਟੇਟਰ? ਕੀ ਭੂਮਿਕਾ ਹੈ NCF 2005 ਦੇ ਅਕੋਰਡਿੰਗ ਟੀਚਰ ਦੀ?
गुड इवनिंग जी। हाँ जी, की आंसर आएगा जी? बिल्कुल सही है जी, फैसिलिटेटर। डी ऑप्शन इज द राइट आंसर, फैसिलिटेटर। ठीक है, फैसिलिटेटर इज द राइट आंसर। नेक्स्ट, हैविंग अ डाइवर्स क्लासरूम विद वेरिड सोशल चिल्ड्रन फ्रॉम इकोनॉमिक कल्चरल बैकग्राउंड एंड रिचेज द लर्निंग एक्सपीरियंस ऑफ ऑल स्टूडेंट, दिस स्टेटमेंट। वो कहते कि जेडे विभिन्न, मतलब अलग अलग क्लासरूम है, बच्चों के नाल एक विभिन्न क्लासरूम होना, आर्थिक अते सभ्याचारिक पिछोकड़ तो सारे विद्यार्थियों के सीखने के तजर्बे भरपूर बनाता है, ये कथन की है? गलत है क्योंकि बच्चों उलझन च पाता है, या गुम महसूस करता है? सही है क्योंकि बच्चे अपने साथियों तो बहुत हुनर सीखते हैं। सही है क्योंकि क्लासरूम मतलब वधिया बना दिंदा है, लड़ीवार बना दिंदा है। गलत है क्योंकि यह बेलोड़ी मुकाबले की अगवाई करता है। हाँ जी, की आंसर आएगा? सब तो पहला तो आप ये देखेंगे कि यह करैक्ट है या यह इनकोरैक्ट है। ठीक है, जे ये गलत है स्टेटमेंट तो क्यों गलत है, वाई? जे ये स्टेटमेंट सही है तो क्यों सही है? आपां चारों ऑप्शन दे विचों इहदा यह रीजन आइडेंटिफाई करना है। हाँ जी, मैनूं आंसर दसो। बिल्कुल सही है जी, बी ऑप्शन, दिस स्टेटमेंट इज करैक्ट। क्यों करैक्ट है? बिकॉज चिल्ड्रन लर्न मैनी स्किल फ्रॉम देयर पीर, क्योंकि बच्चे अपने जेडे साथियों तो बहुत सारियां की है स्किल्स लेंदे हैं। ठीक है, दिस इज करेक्ट बिकॉज चिल्ड्रन लर्न मेनी स्किल फ्रॉम देयर पीर्स। हाँ जी, अगे चलिए जी अगले क्वेश्चन ते। सेशन नू शेयर करो भाई, सारे जने अपने अपने फ्रेंड दे नाल करो शेयर सेशन। पेपर तुहाडा अप्रैल दे महीने हो जाना है, ढिल्ले नहीं पैना, बच्चे ढिल्ले पै रहे हैगे गया, थोनू हुण ढिल्ला पिया तुहानू नुकसानदायक हो सकदा है। याद रखियो मेरी ये गल, जे तुसी हुण ढिल्ले पै गए तुहानू इहदा नुकसान हो सकदा है, पे ऑफ करना पै सकदा है तुहानू इहदा। नेक्स्ट की है अपने कोले, अरेंज द फॉलोइंग कंपोनेंट ऑफ टीचिंग प्रोसेस इन ऑर्डर। टीचिंग प्रोसेस दे आपां कंपोनेंट्स नू ऑर्डर दे विच लिखना है। सिलेक्शन ऑफ सब्जेक्ट मैटर, इवैल्यूएशन, फीडबैक, फॉर्मुलेटिंग ऑब्जेक्टिव या फिर टीचिंग। हाँ जी, की आंसर आएगा जी इहदा? फटाफट रिप्लाई करिया करो, क्विक जिहड़े हैगे तुहाडे रिप्लाई आने चाहीदे है। जेकर हुण तुसी 30 क्वेश्चन, आपां जे हुण 30 मिनट दे विच करांगे तां ही पेपर च तुहाडी स्पीड बननी है, क्योंकि एसएसटी वाले बच्चों के लिए एसएसटी दा पोर्शन काफ़ी ट्रिकी हुंदा है, प्लस तुहानू जिहड़ा इंग्लिश दा ग्रामर पोर्शन आउंदा उह वी काफ़ी ट्रिकी हुंदा, ते जिहड़े मैथ साइंस वाले बच्चे है उहनां लई तां जिहड़ा मैथ ते साइंस दोनों ही की है टाइम कंज्यूमिंग है। सो साइकोलॉजी ते लैंग्वेज, जिहड़े सीडीपी ते लैंग्वेज जिहड़ी पंजाबी है उही तुहाडा जिहड़ा टाइम है उह सेव करूगी। सीडीपी ते पंजाबी दे जिहड़े आंसर है तुसीं फटाफट देने है, उही तुहाडा टाइम सेव करूगी, होर कोई भी चीज़ तुहाडा टाइम सेव पेपर दे विच नहीं करूगी। आ तीनों पोर्शन है जिहड़े तुहाडे टाइम कंज्यूमिंग वाले पोर्शन है। एसएसटी दे 60 क्वेश्चन है ते 60 मिनट चाहिए उन्होंने सॉल्व करने वास्ते।
ਬਹੁਤ ਟਾਈਮ ਚਾਹੀਦਾ ਇਹਨਾਂ ਨੂੰ। ਵੈਸੇ ਵੀ ਕਈ ਕੁਐਸਚਨ ਬੜੇ ਉਲਝਣ ਵਾਲੇ ਹੁੰਦੇ ਆ, ਆਪਾਂ ਇੱਕ ਕੁਐਸਚਨ ਤੇ 1 ਮਿੰਟ ਸੋਚਦੇ ਆ, ਪਰ ਕਈ ਵਾਰੀ ਇੱਕ ਕੁਐਸਚਨ ਨੂੰ 1 ਮਿੰਟ ਆਪਣਾ ਨਹੀਂ ਲੱਗਦਾ, ਆਪਣਾ ਜ਼ਿਆਦਾ ਟਾਈਮ ਲੱਗਦਾ। ਤਾਂ ਉਹ ਟਾਈਮ ਤੁਸੀਂ ਇੱਥੋਂ ਹੀ ਬਚਾਉਣਾ ਵੀ ਜਿਹੜੇ 30 ਕੁਐਸਚਨ ਹੈ ਤੁਸੀਂ ਉਹ 25 ਮਿੰਟ ਦੇ ਵਿੱਚ ਸੋਲਵ ਕਰ ਲੈਣੇ ਆ। ਟਾਈਮ ਨੂੰ ਸੇਵ ਕਰਨਾ, ਟਾਈਮ ਨੂੰ ਆਪਣੇ ਹੱਥ 'ਚ ਲੈ ਕੇ ਪੇਪਰ ਦੇ ਵਿੱਚ ਚੱਲੋਗੇ, ਉਹ ਤਾਂ ਹੋਊਗਾ ਕਿਉਂ ਜੇਕਰ ਤੁਸੀਂ ਹੁਣੇ ਪ੍ਰੈਕਟਿਸ ਕਰੋਗੇ। ਠੀਕ ਹੈ, ਜੇਕਰ ਤੁਸੀਂ ਹੁਣੇ ਪ੍ਰੈਕਟਿਸ ਕਰੋਗੇ। ਏ ਆਪਸ਼ਨ ਗਲਤ ਹੈ ਜੀ, ਜਿਹਨੇ ਏ ਆਪਸ਼ਨ ਦਿੱਤੀ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਫਾਰਮੂਲੇਟਿੰਗ ਓਬਜੈਕਟਿਵ। ਸਭ ਤੋਂ ਪਹਿਲਾਂ ਆਪਾਂ ਓਬਜੈਕਟਿਵ ਬਣਾਵਾਂਗੇ ਕਿ ਮੈਂ ਪੜ੍ਹਾਉਣ ਚੱਲਿਆ ਤਾਂ ਮੇਰਾ ਕੀ ਓਬਜੈਕਟਿਵ ਹੋਣਾ ਚਾਹੀਦਾ ਹੈ। ਫਿਰ ਮੈਂ ਲਿਖ ਕਰੂੰਗੀ ਸਬਜੈਕਟ ਮੈਟਰ ਦੀ ਚੋਣ, ਫਿਰ ਮੈਂ ਸਬਜੈਕਟ ਮੈਟਰ ਦੀ ਚੋਣ ਕਰੂੰਗੀ, ਫਿਰ ਉਸ ਤੋਂ ਬਾਅਦ ਮੈਂ ਕੀ ਕਰੂੰਗੀ, ਪੜ੍ਹਾਉਂਗੀ, ਇਵੈਲੂਏਸ਼ਨ ਕਰੂੰਗੀ। ਠੀਕ ਹੈ, ਮਤਲਬ ਸੋਰੀ, ਟੀਚਿੰਗ ਕਰੂੰਗੀ, ਫਿਰ ਮੈਂ ਆਪਣੇ ਆਪ ਨੂੰ ਇਵੈਲੂਏਟ ਫੀਡਬੈਕ ਲਊਂਗੀ ਬੱਚਿਆਂ ਤੋਂ, ਫਿਰ ਮੈਂ ਆਪਦੇ ਆਪ ਨੂੰ ਇਵੈਲੂਏਟ ਕਰੂੰਗੀ। ਦਿਸ ਵੁੱਡ ਬੀ ਦਾ ਰਾਈਟ ਆਂਸਰ। ਆਪਸ਼ਨ ਮਿਸਿੰਗ ਹੈ ਵਿੱਚ, ਬਟ ਰਾਈਟ ਆਂਸਰ ਆਊਗਾ 4 1 5 3 2। ਇਹ ਆਪਸ਼ਨ ਦਾ ਜਿਹੜਾ ਰਾਈਟ ਆਂਸਰ ਹੈ, ਠੀਕ ਹੈ, 1 2 3 4 5, ਇਹ ਆਪਾਂ ਜਿਹੜਾ ਰਾਈਟ ਸੀਕੁਐਂਸ ਹੈ ਉਹ ਫੋਲੋ ਕਰਨਾ ਹੈ। ਗੁੱਡ ਈਵਨਿੰਗ ਮਨਰੀਤ, ਗੁੱਡ ਈਵਨਿੰਗ ਬੱਚੇ। ਹਾਂਜੀ, ਨੈਕਸਟ, ਵਿਚ ਆਫ ਦਾ ਫੋਲੋਇੰਗ ਸਟੇਟਮੈਂਟ ਇਜ਼ ਕਰੈਕਟ ਅਬਾਊਟ ਜੀਨ ਪਿਆਜੇ ਥਿਊਰੀ ਆਫ ਕੋਗਨੇਟਿਵ ਡਿਵੈਲਪਮੈਂਟ। ਜੀਨ ਪਿਆਜੇ ਨੇ ਕੋਗਨੇਟਿਵ ਡਿਵੈਲਪਮੈਂਟ ਦੀ ਥਿਊਰੀ ਦਿੱਤੀ ਸੀ, ਉਹਦੇ ਨਾਲ ਰਿਲੇਟਡ ਕਿਹੜੀ ਸਟੇਟਮੈਂਟ ਹੈ ਜਿਹੜੀ ਸਹੀ ਹੈ? ਦਾ ਸੀਕੁਐਂਸ ਆਫ ਸਟੇਜਿਸ ਕੈਨ ਵੇਰੀ ਅਕੋਰਡਿੰਗ ਟੂ ਕਲਚਰਲ ਕੰਟੈਕਸਟ ਆਫ ਦਾ ਚਿਲਡਰਨ। ਪਿਆਜੇ ਆਰਗਿਊ ਦੈਟ ਇਨਸਟੈਡ ਆਫ ਪ੍ਰੋਗਰੈਸਿੰਗ ਥਰੋ ਸਟੇਜਿਸ ਕੋਗਨੇਟਿਵ ਡਿਵੈਲਪਮੈਂਟ ਇਜ਼ ਕੰਟੀਨਿਊਸ। ਪਿਆਜੇ ਹੈਜ਼ ਪ੍ਰਪੋਜ਼ਡ 5 ਡਿਸਟਿੰਕਟ ਸਟੇਜਿਸ ਆਫ ਕੋਗਨੇਟਿਵ ਡਿਵੈਲਪਮੈਂਟ। The stages are invariant, which mean that no stage can be skipped. ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜਾ ਜੀਨ ਪਿਆਜੇ ਸੀ ਇਹਨੇ ਕਿੰਨੀਆਂ ਸਟੇਜਿਸ ਦਿੱਤੀਆਂ ਸੀ? How many number of stages ਜੀਨ ਪਿਆਜੇ given? ਜੀਨ ਪਿਆਜੇ ਨੇ ਆਪਾਂ ਨੂੰ ਕਿੰਨੀਆਂ number of stages ਦਿੱਤੀਆਂ ਸੀ? ਦੱਸੋ ਜੀ ਕੀ ਆਂਸਰ ਆਏਗਾ? ਡੀ ਆਪਸ਼ਨ ਬਿਲਕੁਲ ਸਹੀ ਆਂਸਰ ਹੈ ਜੀ, ਪਰ ਉਹਨੇ ਕਿੰਨੀਆਂ ਸਟੇਜਿਸ ਕਿੰਨੀਆਂ ਦਿੱਤੀਆਂ ਸੀਗੀਆਂ? ਡੀ ਆਪਸ਼ਨ ਸਹੀ ਹੈ, ਬਟ ਸਟੇਜਿਸ ਕਿੰਨੀਆਂ ਦਿੱਤੀਆਂ ਸੀ? 4 4 ਸਟੇਜਿਸ। ਨਾਮ ਦੱਸ ਸਕਦੇ ਹੋ ਮੈਨੂੰ? 4 ਦੀਆਂ 4 ਸਟੇਜਿਸ ਦੇ ਨਾਮ ਦੱਸੋ, ਫਟਾਫਟ ਰਿਪਲਾਈ ਕਰੋ ਫਟਾਫਟ। ਕਿਹੜੀਆਂ ਕਿਹੜੀਆਂ ਸੀ ਰਾਜੇ? ਨੇਮ ਨੇਮ ਦ ਸਟੇਜਿਸ, ਨੇਮ ਆਫ ਸਟੇਜਿਸ ਦੱਸੋ। ਆਂਸਰ ਡੀ ਆਪਸ਼ਨ ਬਿਲਕੁਲ ਠੀਕ ਹੈ। ਇਹ ਐਸ ਪੀ ਸੀ ਐਫ ਕੀ ਹੈ?
ਹਾਂਜੀ, ਇੱਕ ਬੱਚੇ ਨੇ ਆਂਸਰ ਦਿੱਤਾ ਜੀ SPCF। ਕੋਈ ਮੈਨੂੰ ਇਹਨਾਂ ਸਟੇਜਿਸ ਦੀ ਹੁਣ ਫੁੱਲ ਫਾਰਮ ਦੱਸੇ। ਬਿਲਕੁਲ ਜੀ, ਸੈਂਸਰੀ ਮੋਟਰ ਸਟੇਜ। ਅਗਲੀ ਕਿਹੜੀ ਸੀ? ਸੈਂਸਰੀ ਮੋਟਰ ਸਟੇਜ ਅਗਲੀ ਕਿਹੜੀ ਹੈ? ਪ੍ਰੀ ਓਪਰੇਸ਼ਨਲ। ਸ਼ਾਬਾਸ਼, ਪ੍ਰੀ ਓਪਰੇਸ਼ਨਲ ਸਟੇਜ। ਅਗਲੀ ਕਿਹੜੀ ਸੀ? ਸੀ ਤੇ ਕਿਹੜੀ ਹੈ ਜੀ? ਸੀ ਤੇ ਕਿਹੜੀ ਸਟੇਜ ਹੈ? ਸੀ ਦੇ ਉੱਤੇ ਕਿਹੜੀ ਸਟੇਜ ਹੈ? ਸ਼ਾਬਾਸ਼, ਕੰਕਰੀਟ ਓਪਰੇਸ਼ਨਲ ਸਟੇਜ। ਐਫ ਤੇ? ਸ਼ਾਬਾਸ਼, ਫਾਰਮਲ ਓਪਰੇਸ਼ਨਲ ਸਟੇਜ। ਯਾਦ ਰੱਖਣੀ ਹੈ ਇਹ ਸਟੇਜਿਸ, ਤੇ ਇਹਨਾਂ ਦੀ ਜਿਹੜੀ ਏਜ ਹੈ ਉਹ ਵੀ ਯਾਦ ਰੱਖਣੀ ਹੈ। ਚਲੋ ਨੈਕਸਟ ਕੁਐਸਚਨ ਦਾ ਆਨਸਰ ਦੱਸੋ। ਅਕੋਰਡਿੰਗ ਟੂ ਲੇ ਵਾਈਗੋਸਕੀ ਨੇ ਕੀ ਕਿਹਾ ਸੀ ਇਹਨਾਂ ਵਿੱਚੋਂ? ਲੇ ਵਾਈਗੋਸਕੀ ਨੇ ਇਹਨਾਂ ਸਾਰੀਆਂ ਸਟੇਜਿਸ ਵਿੱਚੋਂ ਕਿਸ ਚੀਜ਼ ਬਾਰੇ ਗੱਲ ਕੀਤੀ ਸੀ? ਚਿਲਡਰਨ ਲਰਨ ਲੈਂਗੁਏਜ ਥਰੂ, ਲੈਂਗੁਏਜ ਇਕੁਇਜ਼ੀਸ਼ਨ ਡਰਾਈਵ, ਇੰਟਰੈਕਸ਼ਨ ਵਿਦ ਅਡਲਟ ਐਂਡ ਪੀਰ, ਡਜ਼ ਨਾਟ ਇਨਫਲੂਐਂਸ ਲੈਂਗੁਏਜ ਡਿਵੈਲਪਮੈਂਟ, ਲੈਂਗੁਏਜ ਡਿਵੈਲਪਮੈਂਟ ਚੇਂਜਿਸ ਦਾ ਨੇਚਰ ਆਫ ਹਿਊਮਨ ਥਾਟ, ਕਲਚਰ ਪਲੇ ਵੈਰੀ ਸਮਾਲ ਰੋਲ ਇਨ ਲੈਂਗੁਏਜ ਡਿਵੈਲਪਮੈਂਟ। ਕੀ ਆਨਸਰ ਆਏਗਾ? ਕੀ ਆਂਸਰ ਆਏਗਾ ਜੀ? ਮੈਨੂੰ ਆਂਸਰ ਲਿਖ ਕੇ ਟਾਈਪ ਕਰਕੇ ਦੱਸਿਆ ਕਰੋ, ਮੈਨੂੰ ਐਵੇਂ ਨਹੀਂ ਪਤਾ ਲੱਗਦਾ, ਕਿਉਂਕਿ ਕੋਈ ਬੱਚਾ ਕਿਸੇ ਚੀਜ਼ ਦਾ ਜਵਾਬ ਦਿੰਦਾ, ਕੋਈ ਬੱਚਾ ਕਿਸੇ ਚੀਜ਼ ਦਾ ਜਵਾਬ ਦਿੰਦਾ। ਲੇ ਵਾਈਗੋਸਕੀ ਦੇ ਅਨੁਸਾਰ ਬੱਚੇ ਭਾਸ਼ਾ ਪ੍ਰਾਪਤੀ ਡਰਾਈਵ ਰਾਹੀਂ ਭਾਸ਼ਾ ਸਿੱਖਦੇ ਆ, ਬਾਲਗਾਂ ਤੇ ਸਾਥੀਆਂ ਨਾਲ ਗੱਲਬਾਤ ਜਿਹੜੀ ਪ੍ਰਭਾਸ਼ਿਤ ਨਹੀਂ ਹੁੰਦੀ। ਭਾਸ਼ਾ ਦਾ ਵਿਕਾਸ ਮਨੁੱਖੀ ਸੋਚ ਦੇ ਸੁਭਾਅ ਨੂੰ ਬਦਲਦਾ ਹੈ, ਜਾਂ ਫਿਰ ਸੱਭਿਆਚਾਰ ਭਾਸ਼ਾ ਦੇ ਵਿਕਾਸ ਦੇ ਵਿੱਚ ਬਹੁਤ ਛੋਟੀ ਭੂਮਿਕਾ ਨਿਭਾਉਂਦਾ ਹੈ। ਸ਼ਾਬਾਸ਼ ਜੀ, ਕਲਚਰ ਪਲੇ ਵੈਰੀ ਸਮਾਲ ਰੋਲ ਇਨ ਲੈਂਗੁਏਜ ਡਿਵੈਲਪਮੈਂਟ। ਅਕੋਰਡਿੰਗ ਟੂ ਰਾਈਟ ਟੂ ਐਜੂਕੇਸ਼ਨ ਐਕਟ, ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਮੁਤਾਬਿਕ, ਚਿਲਡਰਨ ਵਿਦ ਸਪੈਸ਼ਲ ਨੀਡਸ ਸ਼ੁਡ ਸਟੱਡੀ। ਜਿਹੜੇ ਬੱਚੇ ਆ ਜਿਨ੍ਹਾਂ ਨੂੰ ਖਾਸ ਜ਼ਰੂਰਤਾਂ ਦੀ, ਮਤਲਬ ਖਾਸ ਜਿਹੜੀਆਂ ਲੋੜਾਂ ਦੀ ਜ਼ਰੂਰਤ ਹੁੰਦੀ ਹੈ, ਉਹ ਕਿਵੇਂ ਪੜ੍ਹਦੇ ਆ, ਉਹ ਕਿਵੇਂ ਪੜ੍ਹਦੇ ਆ? ਵੋਕੇਸ਼ਨਲ ਟ੍ਰੇਨਿੰਗ ਸੈਂਟਰਸ ਵਿਚ ਵੁੱਡ ਪ੍ਰਿਪੇਅਰ ਦੈਮ ਫੋਰ ਲਾਈਫ ਸਕਿੱਲ। ਵੋਕੇਸ਼ਨਲ ਸਿਖਲਾਈ ਕੇਂਦਰ ਜਿਹੜੇ ਉਹਨਾਂ ਨੂੰ ਉਹਨਾਂ ਦੇ ਜੀਵਨ ਦੇ ਲਈ ਤਿਆਰ ਕਰਦੇ ਆ, ਐਟ ਹੋਮ ਵਿਦ ਦੇਅਰ ਪੇਰੈਂਟਸ, ਜਾਂ ਫਿਰ ਇਨ ਸਪੈਸ਼ਲ ਸਕੂਲ, ਜਾਂ ਫਿਰ ਇਨਕਲੂਸਿਵ ਐਜੂਕੇਸ਼ਨ ਸੈਟਅਪ ਵਿਦ ਪ੍ਰੋਵੀਜ਼ਨ ਟੂ ਕੇਟਰ ਦੇਅਰ ਇੰਡੀਵਿਜੁਅਲ ਨੀਡਸ। ਮਤਲਬ ਘਰ ਵਿੱਚ ਉਹਨਾਂ ਦੇ ਮਾਪੇ ਉਹਨਾਂ ਦੀ ਦੇਖਭਾਲ ਕਰਦੇ ਆ, ਜਾਂ ਫਿਰ ਉਹਨਾਂ ਨੂੰ ਵਿਸ਼ੇਸ਼ ਤਰ੍ਹਾਂ ਦੇ ਜਿਹੜੇ ਸਕੂਲ ਬਣਾਏ ਗਏ ਆ ਉੱਥੇ ਸਿੱਖਿਆ ਦਿੱਤੀ ਜਾਂਦੀ ਆ, ਜਾਂ ਫਿਰ ਜਿਹੜੇ ਇਨਕਲੂਸਿਵ ਸਕੂਲ ਹੈ, ਸੰਮਿਲਿਤ ਸਿੱਖਿਆ ਦੇ ਪ੍ਰਬੰਧਾਂ ਨੂੰ ਪੂਰਾ ਕਰਨ ਦੇ ਲਈ ਜਿਹੜੇ ਸਕੂਲ ਬਣਾਏ ਗਏ ਆ, ਸੋ ਦੈਟ ਆਪਾਂ ਉਹਨਾਂ ਦੀਆਂ ਜਿਹੜੀਆਂ ਨਿੱਜੀ ਜ਼ਰੂਰਤਾਂ, ਵਿਅਕਤੀਗਤ ਜ਼ਰੂਰਤਾਂ ਪੂਰੀਆਂ ਕਰ ਸਕੀਏ, ਆਪਾਂ ਉਹਨਾਂ ਨੂੰ ਉੱਥੇ ਸਿੱਖਿਆ ਦਿੰਦੇ ਹਾਂ। ਕੀ ਆਂਸਰ ਆਏਗਾ ਜੀ?
ਗੁਰਜੰਟ ਸਿੰਘ, ਗੁਰਪ੍ਰੀਤ ਬਿਲਕੁਲ ਸਹੀ ਹੈ ਜੀ, ਡੀ ਆਪਸ਼ਨ। ਆਪਾਂ ਉਹਨਾਂ ਨੂੰ ਕਿੱਥੇ ਸਿੱਖਿਆ ਦੇਵਾਂਗੇ? ਇਨ ਇਨਕਲੂਸਿਵ ਐਜੂਕੇਸ਼ਨ ਸੈਟਅਪ ਵਿਦ ਪ੍ਰੋਵੀਜ਼ਨ ਟੂ ਕੇਟਰ ਦੇਅਰ ਇੰਡੀਵਿਜੁਅਲ ਨੀਡਸ। ਐਨ ਇਫੈਕਟਿਵ ਟੀਚਰ ਇਨ ਕਲਾਸਰੂਮ ਵੇਅਰ ਸਟੂਡੈਂਟ ਕਮ ਫਰੋਮ ਡਾਇਵਰਸ ਬੈਕਗ੍ਰਾਊਂਡ ਵੁੱਡ। ਕਲਾਸਰੂਮ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਅਧਿਆਪਕ ਜਿੱਥੇ ਵਿਦਿਆਰਥੀ ਆਉਂਦੇ ਹੈ ਵਿਭਿੰਨ ਪਿਛੋਕੜ ਤੋਂ, ਇੱਕੋ ਜਿਹੇ ਆਰਥਿਕ ਪਿਛੋਕੜ ਵਾਲੇ ਵਿਦਿਆਰਥੀਆਂ ਦੇ ਸਮੂਹ ਬਣਾਊਗਾ, ਮਤਲਬ ਕ੍ਰੀਏਟ ਗਰੁੱਪ ਆਫ ਸਟੂਡੈਂਟ ਵਿਦ ਦੋਜ਼ ਫਰੋਮ ਸੇਮ ਇਕੋਨੋਮਿਕ ਬੈਕਗ੍ਰਾਊਂਡ ਐਂਡ ਪੁੱਟ ਟੂਗੈਦਰ ਪੁਸ਼ ਸਟੂਡੈਂਟ ਫਰੋਮ ਡਿਪਰਾਈਵਡ ਬੈਕਗ੍ਰਾਊਂਡ ਟੂ ਵਰਕ ਹਾਰਡ, ਫੋਕਸ ਔਨ ਦੇਅਰ ਕਲਚਰਲ ਨੌਲੇਜ ਟੂ ਐਡਰੈਸ ਇੰਡੀਵਿਜੁਅਲ ਡਿਫਰੈਂਸਿਸ ਅਮੰਗ ਦਾ ਗਰੁੱਪ, ਜਾਂ ਫਿਰ ਇਗਨੋਰ ਕਲਚਰਲ ਨੌਲੇਜ ਐਂਡ ਟ੍ਰੀਟ ਆਲ ਹਿਸ ਸਟੂਡੈਂਟ ਇਨ ਆ ਯੂਨੀਫਾਰਮ ਮੈਨਰ। ਕੀ ਆਂਸਰ ਆਏਗਾ? ਹਾਂਜੀ, ਕੀ ਆਂਸਰ ਆਏਗਾ ਜੀ? ਹਾਂਜੀ, ਆਂਸਰ ਦੱਸੋ ਜੀ। ਇਗਨੋਰ ਕਲਚਰਲ ਨੌਲੇਜ ਐਂਡ ਟ੍ਰੀਟ ਹਿਜ ਆਲ ਸਟੂਡੈਂਟ ਇਨ ਯੂਨੀਫਾਰਮ ਮੈਨਰ। ਗੁਰਪ੍ਰੀਤ ਸਿੰਘ ਨੇ ਡੀ ਆਂਸਰ ਦਿੱਤਾ ਹੈ। ਗੁਰਪ੍ਰੀਤ ਨੇ ਮੈਨੂੰ ਦੱਸੋ ਵੀ ਕੀ ਆਂਸਰ ਆਏਗਾ। ਸਾਰੇ ਬੱਚੇ ਸੋਚੋ ਤੇ ਸੋਚ ਕੇ ਆਂਸਰ ਦੱਸੋ ਕੀ ਆਂਸਰ ਆਏਗਾ। ਇੱਕ ਬੱਚੇ ਨੇ ਸੀ ਆਂਸਰ ਦਿੱਤਾ ਹੈ, ਇੱਕ ਨੇ ਬੀ ਆਂਸਰ ਦਿੱਤਾ ਹੈ, ਕੋਈ ਇਹ ਵੀ ਦੇ ਦਿਓ। ਡੀ ਆਪਸ਼ਨ ਸਹੀ ਹੈ, ਇਗਨੋਰ ਕਲਚਰਲ ਬੈਕਗ੍ਰਾਉਂਡ ਐਂਡ ਟੀ ਟ੍ਰੀਟ ਆਲ ਸਟੂਡੈਂਟ ਇਨ ਯੂਨੀਫਾਰਮ ਮੈਨਰ, ਕਿਉਂਕਿ ਕਲਾਸ ਦੇ ਵਿੱਚ ਆਪਾਂ ਨੂੰ ਬੱਚਿਆਂ ਨੂੰ ਹਰ ਇੱਕ ਤਰ੍ਹਾਂ ਦਾ ਜਿਹੜਾ ਕਿਸੇ ਵੀ ਕਲਚਰਲ ਬੈਕਗ੍ਰਾਉਂਡ ਤੋਂ ਸਟੂਡੈਂਟ ਜਿਹੜਾ ਆ ਸਕਦਾ, ਇੱਕ ਟੀਚਰ ਦੇ ਲਈ ਉਹਦੇ ਜਿਹੜੇ ਸਾਰੇ ਸਟੂਡੈਂਟ ਕੀ ਹੈ ਬਰਾਬਰ ਹੁੰਦੇ ਆ। ਨੈਕਸਟ, ਅਕੋਰਡਿੰਗ ਟੂ ਪਿਆਜੇਸ ਕੋਗਨੇਟਿਵ ਡਿਵੈਲਪਮੈਂਟ ਥਿਊਰੀ, ਕੋਹੈਸਿਵ ਰਿਪੀਟੇਬਲ ਐਕਸ਼ਨ ਸੀਕੁਐਂਸ ਪੋਜੈਸਿਵ ਕੰਪੋਨੈਂਟ ਐਕਸ਼ਨ, ਦੇ ਆਰ ਟਾਈਟਲੀ ਇੰਟਰਕਨੈਕਟਡ ਐਂਡ ਗਵਰਨਡ ਬਾਈ ਅ ਕੋਰ ਮੀਨਿੰਗ ਇਜ਼ ਰਿਫਰਡ ਐਜ਼ ਵਿਚ ਆਫ ਦਾ ਫੋਲੋਇੰਗ। ਉਹਨੇ ਕਿਹਾ ਪਿਆਜੇ ਦੇ ਬੁੱਧੀ ਦੇ ਵਿਕਾਸ ਦੇ ਸਿਧਾਂਤ ਦੇ ਅਨੁਸਾਰ ਇੱਕ ਸੁਰ ਦੁਹਰਾਉਣਯੋਗ ਕਿਰਿਆਕ੍ਰਮ ਜਿਹਦੇ ਵਿੱਚ ਕੰਪੋਨੈਂਟ ਐਕਸ਼ਨ ਹੁੰਦੇ ਆ ਜੋ ਇੱਕ ਮੁੱਖ ਅਰਥ ਦੇ ਦੁਆਰਾ ਮਜ਼ਬੂਤੀ ਨਾਲ ਜੁੜੇ ਹੁੰਦੇ ਆ ਤੇ ਨਿਯੰਤਰਿਤ ਹੁੰਦੇ ਆ, ਉਹਨਾਂ ਨੂੰ ਆਪਾਂ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਰੂਪ ਦੇ ਸਕਦੇ ਹਾਂ? ਈਗੋਸੈਂਟ੍ਰਿਜ਼ਮ ਮਤਲਬ ਅਹੰਕਾਰ, ਸਕੀਮ, ਸਟੇਜ ਜਾਂ ਫਿਰ ਆਪਰੇਸ਼ਨ, ਕੀ ਨਾਮ ਦੇ ਸਕਦੇ ਹਾਂ ਆਪਾਂ? ਹਾਂਜੀ, ਆਂਸਰ ਦਿਓ। 1 ਮਿੰਟ ਰਾਜੀ, ਮੈਂ ਲੈਪਟਾਪ ਚਾਰਜਿੰਗ 'ਤੇ ਲਗਾ ਦਿਆਂ। ਹਾਂਜੀ, ਆਂਸਰ ਦੱਸੋ ਰਾਜੇ।
ਏ ਆਪਸ਼ਨ ਈਗੋ ਸੈਂਟ੍ਰਿਜ਼ਮ। ਨੈਕਸਟ, ਕਨਵੈਨਸ਼ਨਲ ਮੋਰੈਲਿਟੀ ਇਜ਼ ਅ ਸਟੇਜ ਵਿਚ ਕਮਸ ਇਨ ਵਿਚ ਆਫ ਦੀ ਫੋਲੋਇੰਗ ਥਿਊਰੀ। ਪਰੰਪਰਾਗਤ ਨੈਤਿਕਤਾ ਇੱਕ ਪੜਾਅ ਹੈ ਜਿਸ ਦੇ ਵਿੱਚ ਆਉਂਦਾ ਹੈ ਹੇਠ ਦਿੱਤੇ ਸਿਧਾਂਤ ਕਿਹੜੇ ਆਉਂਦੇ ਹੈ। ਕਨਵੈਨਸ਼ਨਲ ਮੋਰੈਲਿਟੀ ਦੇ ਵਿੱਚ ਆਪਣੇ ਕੋਲ ਕੀ ਆਉਂਦਾ ਹੈ? ਕੋਗਨੀਟਿਵ ਡਿਵੈਲਪਮੈਂਟ, ਮੋਰਲ ਡਿਵੈਲਪਮੈਂਟ, ਥਿਊਰੀ ਆਫ ਇਨਸਟਰਕਸ਼ਨ ਜਾਂ ਫਿਰ ਟ੍ਰਾਇਲ ਐਂਡ ਐਰਰ ਥਿਊਰੀ। ਕੀ ਆਂਸਰ ਆਏਗਾ? ਕੋਗਨੀਟਿਵ ਡਿਵੈਲਪਮੈਂਟ, ਮੋਰਲ ਡਿਵੈਲਪਮੈਂਟ, ਥਿਊਰੀ ਆਫ ਇਨਸਟਰਕਸ਼ਨ, ਟ੍ਰਾਇਲ ਐਂਡ ਐਰਰ ਥਿਊਰੀ। ਹਾਂਜੀ, ਮੈਨੂੰ ਆਂਸਰ ਟਾਈਪ ਕਰਕੇ ਦੱਸੋ ਕੀ ਆਂਸਰ ਆਏਗਾ। ਕਨਵੈਨਸ਼ਨਲ ਮੋਰੈਲਿਟੀ ਕਿਸ ਸਟੇਜ ਦੇ ਵਿੱਚ ਆਉਂਦੀ ਹੈ? ਮੋਰਲ ਡਿਵੈਲਪਮੈਂਟ ਥਿਊਰੀ। ਮੋਰਲ ਡਿਵੈਲਪਮੈਂਟ ਥਿਊਰੀ ਬੀ ਆਪਸ਼ਨ, ਮੋਰਲ ਡਿਵੈਲਪਮੈਂਟ ਥਿਊਰੀ। ਵਿਚ ਥਿਊਰੀ ਇਜ਼ ਬੇਸਡ ਔਨ ਪ੍ਰਿੰਸੀਪਲ ਦੈਟ ਲਰਨਰ ਕੰਸਟਰਕਟ ਨਿਊ ਆਈਡੀਆਜ਼ ਔਰ ਕੰਸੈਪਟ ਬੇਸਡ ਅਪੋਨ ਐਗਜਿਸਟਿੰਗ ਨੌਲੇਜ? ਕਿਹੜਾ ਸਿਧਾਂਤ ਦੇ ਉੱਤੇ ਆਧਾਰਿਤ ਹੈ? ਸਿੱਖ ਕਿਸ ਸਿਧਾਂਤ ਤੇ ਆਧਾਰਿਤ ਹੈ ਕਿ ਸਿੱਖਣ ਵਾਲਾ ਮੌਜੂਦਾ ਗਿਆਨ ਦੇ ਆਧਾਰ ਤੇ ਨਵੇਂ ਵਿਚਾਰ ਜਾਂ ਸੰਕਲਪਾਂ ਦਾ ਨਿਰਮਾਣ ਕਰਦਾ ਹੈ? ਸੋਸ਼ਲ ਕੰਸਟਰਕਟਿਵਿਜ਼ਮ, ਕੋਗਨੇਟਿਵ ਕੰਸਟਰਕਟਿਵਿਜ਼ਮ, ਰੈਡੀਕਲ ਕੰਸਟਰਕਟਿਵਿਜ਼ਮ, ਸਪਾਇਰਲ ਕੰਸਟਰਕਟਿਵਿਜ਼ਮ? ਕੀ ਆਂਸਰ ਆਏਗਾ ਜੀ ਇਹਦਾ? ਮਤਲਬ ਸਮਾਜਿਕ ਰਚਨਾਵਾਦ, ਬੋਧਾਤਮਿਕ, ਰੈਡੀਕਲ ਜਾਂ ਫਿਰ ਸਪਾਇਰਲ? ਹਾਂਜੀ, 11th ਕੁਐਸਚਨ ਦਾ ਕੀ ਆਂਸਰ ਹੈ? ਰੈਡੀਕਲ ਕੰਸਟਰਕਟਿਵਿਜ਼ਮ ਸੀ ਆਪਸ਼ਨ ਇਜ਼ ਦਾ ਰਾਈਟ ਆਂਸਰ। ਵਿਚ ਆਫ ਦੀ ਫੋਲੋਇੰਗ ਕੈਰੇਕਟਰਿਸਟਿਕਸ ਆਫ ਸੈਲਫ ਅਵੇਅਰਨੈਸ ਇਨ ਦੀ ਮਾਡਲ ਆਫ ਇਮੋਸ਼ਨਲ ਇੰਟੈਲੀਜੈਂਸ? ਕਿਹੜਾ ਕੈਰੇਕਟਰਿਸਟਿਕ ਹੈ ਸੈਲਫ ਅਵੇਅਰਨੈਸ ਮਾਡਲ ਦਾ? ਨੋ ਹਾਊ ਟੂ ਕੰਟਰੋਲ ਇੰਪਲਸਿਸ, ਨੋ ਯੂਅਰ ਓਨ ਇਮੋਸ਼ਨਲ ਸਟ੍ਰੈਟਜੀਜ਼ ਐਂਡ ਵੀਕਨੈਸ, ਏਬਲ ਟੂ ਸੈੱਟ ਸਮਾਲ ਸਟੈਪਸ ਟੂ ਅਚੀਵ ਲਾਰਜ ਗੋਲ, ਜਾਂ ਫਿਰ ਏਬਲ ਟੂ ਗੈਟ ਅਲੋਂਗ ਵਿਦ ਅਦਰਸ? ਹੇਠ ਦਿੱਤਿਆਂ ਵਿੱਚੋਂ ਸਵੈ ਦੀਆਂ ਵਿਸ਼ੇਸ਼ਤਾਵਾਂ ਕਿਹੜੀਆਂ ਜਿਹੜਾ ਭਾਵਨਾਤਮਕ ਬੁੱਧੀ ਮਾਡਲ ਦੇ ਰੂਪ ਵਿੱਚ ਜਾਗਰਿਕ ਹੈ? ਭਾਵਨਾਵਾਂ ਨੂੰ ਕਿਵੇਂ ਨਿਯੰਤਰਿਤ ਕਰਨਾ, ਆਪਣੀਆਂ ਭਾਵਨਾਤਮਕ ਰਣਨੀਤੀਆਂ ਤੇ ਕਮਜ਼ੋਰੀਆਂ ਨੂੰ ਕਿਵੇਂ ਜਾਣਨਾ, ਵੱਡੇ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਛੋਟੇ ਕਦਮ ਕਿਵੇਂ ਤੈਅ ਕਰਨ ਦੇ ਯੋਗ ਬਣਾਉਣਾ, ਜਾਂ ਫਿਰ ਦੂਸਰਿਆਂ ਨਾਲ ਮਿਲ ਕੇ ਚੱਲਣ ਦੇ ਕਿਵੇਂ ਯੋਗ ਬਣਨਾ? ਹਾਂਜੀ, ਕੀ ਆਂਸਰ ਆਏਗਾ?
ਠੀਕ है जी, अंजलि राणा अनुराधा, ओके ठीक है। 12th का बी ऑप्शन, नो योर ओन इमोशनल स्ट्रेटजीज एंड वीकनेस, बी ऑप्शन इज द राइट आंसर। नेक्स्ट, हु गेव द कंसेप्ट ऑफ एक्सट्रोवर्जन एंड इंट्रोवर्जन ऑन द ट्रेट ऑफ पर्सनैलिटी। हु गेव द कंसेप्ट ऑफ एक्सट्रोवर्जन एंड इंट्रोवर्जन ऑफ ट्रेट थ्योरी ऑफ पर्सनैलिटी। कॉर्ल जंग, बी एफ स्किनर, एल्बर्ट क्रो एंड क्रो। ਕਿਹਨੇ ਦਿੱਤਾ ਸੀ ਜੀ, ਕਾਰਲ ਜੰਗ ਨੇ, ਬੀ ਐਫ ਸਕਿਨਰ ਨੇ, ਐਲਬਰਟ ਨੇ ਜਾਂ ਫਿਰ ਕਰੋ ਐਂਡ ਕਰੋ ਨੇ। ਹੂ ਗੇਵ ਦਾ ਕਨਸੈਪਟ ਆਫ ਇੰਟਰੋਵਰਜ਼ਨ ਐਕਸਟਰੋਵਰਜ਼ਨ ਥਿਊਰੀ ਆਫ ਪਰਸਨੈਲਿਟੀ। ਸ਼ਾਬਾਸ਼ ਜੀ, ਬੀ ਐਫ ਸਕਿਨਰ ਨੇ ਦਿੱਤਾ ਸੀ, ਬੀ ਆਪਸ਼ਨ ਬੀ ਐਫ ਸਕਿਨਰ ਨੇ ਦਿੱਤਾ ਸੀ। ਵਿਚ ਆਫ ਦਾ ਫੋਲੋਇੰਗ ਰੀਫਰ ਟੂ ਜੈਂਡਰ ਡਿਵੀਜ਼ਨ। ਜੈਂਡਰ ਡਿਵੀਜ਼ਨ ਦਾ ਕੀ ਮਤਲਬ ਹੈ? ਵਟ ਡੂ ਯੂ ਮੀਨ ਬਾਏ ਜੈਂਡਰ ਡਿਵੀਜ਼ਨ? What is meaning of gender division? Biological differences between boy and girl. ਤੇ ਇੱਕ ਆਂਸਰ ਆਇਆ D, the division between male and female student. ਨਹੀਂ, D option ਦਾ ਗਲਤ ਹੈ ਕਿ B option ਗਲਤ ਹੈ? ਦੋ ਆਂਸਰ ਆਏ ਆ, ਇੱਕ B ਤੇ ਇੱਕ D। ਫਟਾਫਟ ਡਿਸਾਈਡ ਕਰਕੇ ਦੱਸੋ ਕੀ ਆਂਸਰ ਹੈ। ਪਹਿਲੇ ਵੀ ਇਹ ਕੁਐਸਚਨ ਆਪਾਂ YouTube ਕਲਾਸ ਦੇ ਵਿੱਚ ਡਿਸਕਸ ਕੀਤਾ ਹੋਇਆ। ਫਸਟ ਆਪਸ਼ਨ ਤਾਂ ਬਿਲਕੁਲ ਗਲਤ ਹੈ, ਟੋਟਲੀ ਗਲਤ ਹੈ, ਰੇਸ਼ੋ ਵੀ ਗਲਤ ਹੈ। ਜੈਂਡਰ ਡਿਵੀਜ਼ਨ ਦਾ ਕੀ ਮਤਲਬ ਹੈ? ਜਦੋਂ ਆਪਾਂ ਡਿਵੀਜ਼ਨ ਦੀ ਗੱਲ ਕਰਦੇ ਹਾਂ, ਆਪਾਂ ਬਾਇਓਲੋਜੀਕਲ ਡਿਫਰੈਂਸਿਸ ਦੀ ਗੱਲ ਨਹੀਂ ਕਰਦੇ, ਇਸ ਲਈ D ਆਪਸ਼ਨ ਕੀ ਹੈ ਇਹਦਾ ਰਾਈਟ ਆਂਸਰ। ਹਾਂਜੀ, ਨੈਕਸਟ, ਰੀਕਾਲ ਟਾਈਪ ਟੈਸਟ ਐਂਡ ਰਿਕੋਗਨਾਈਜੇਸ਼ਨ ਟਾਈਪ ਟੈਸਟ ਆਰ ਦੀ ਟਾਈਪਸ ਆਫ ਰੀਕਾਲ ਟਾਈਪ ਟੈਸਟ, ਜਿਨ੍ਹਾਂ ਨੂੰ ਤੁਸੀਂ ਇਹ ਯਾਦ ਰੱਖਣਾ ਹੈ। ਰਿਕੋਗਨਾਈਜੇਸ਼ਨ ਟਾਈਪ ਟੈਸਟ, ਜਿਨ੍ਹਾਂ ਨੂੰ ਤੁਸੀਂ ਯਾਦ ਨਹੀਂ ਰੱਖਣਾ, ਮਤਲਬ ਪਹਿਚਾਣ ਕਰਨੀ ਹੈ, ਉਹ ਕਿਸ ਤਰ੍ਹਾਂ ਦੇ ਟੈਸਟਾਂ ਦੀ ਟਾਈਪ ਹੈ? ਐਸੇ ਟਾਈਪ ਟੈਸਟ, ਸ਼ਾਰਟ ਆਂਸਰ ਟਾਈਪ, ਓਬਜੈਕਟਿਵ ਜਾਂ ਫਿਰ ਵੈਰੀ ਸ਼ਾਰਟ। ਪੇਪਰ ਦੇ ਵਿੱਚ ਵੀ ਤੁਸੀਂ ਆਹੀ ਆਪਸ਼ਨ ਵੇਖ ਕੇ ਕਨਫਿਊਜ਼ ਹੁੰਦੇ ਹੋ। ਦੱਸੋ ਜੀ ਕੀ ਆਂਸਰ ਆਏਗਾ 15th ਕੁਐਸਚਨ ਦਾ। ਪੰਜ ਕੁਐਸਚਨ ਰਹਿ ਗਏ ਆਪਣੇ, ਆਪਾਂ 20 ਕੁਐਸਚਨਸ ਕਰਨੇ ਆ ਅੱਜ। ਓਬਜੈਕਟਿਵ ਟਾਈਪ ਟੈਸਟ,
ਇਹਨੂੰ ਆਪਾਂ ਰੀਕਾਲ ਟਾਈਪ ਵੀ ਕਹਿ ਸਕਦੇ ਹਾਂ ਤੇ ਰਿਕੋਗਨਾਈਜੇਸ਼ਨ ਟਾਈਪ ਟੈਸਟ ਵੀ ਕਹਿ ਸਕਦੇ ਹਾਂ, ਬਿਲਕੁਲ ਸਹੀ, ਆਬਜੈਕਟਿਵ ਟਾਈਪ ਟੈਸਟ। ਨੈਕਸਟ, ਫੁੱਲ ਫਾਰਮ ਆਫ ICIDH, ਫੁੱਲ ਫਾਰਮ ਵਾਲੇ ਕੁਐਸਚਨ ਪੱਕਾ ਕਰਨੇ ਹੀ ਕਰਨੇ ਆ ICIDH, ਵਟ ਇਜ਼ ਦੀ ਫੁੱਲ ਫਾਰਮ ਆਫ ICIDH? What is the full form of ICIDH? ਬਿਲਕੁਲ, ਓਬਜੈਕਟਿਵ ਟਾਈਪ ਕੁਐਸਚਨ ਦੇ ਵਿੱਚ ਆਪਾਂ ਸਾਰੀ ਨੋਲੇਜ ਨੂੰ ਰੀਕਾਲ ਕਰਦੇ ਹਾਂ, ਦੈਨ ਆਪਾਂ ਫਿਰ ਇੱਕ ਆਪਸ਼ਨ ਚੂਜ਼ ਕਰਦੇ ਹਾਂ। ਠੀਕ ਹੈ ਜੀ, ਬਿਲਕੁਲ ਸਹੀ ਹੈ ਅਨੁਰਾਧਾ। ਨਾਓ ਆਂਸਰ ਦਿਸ ਕੁਐਸਚਨ, ICIDH ਦੀ ਫੁੱਲ ਫਾਰਮ, ਇੰਡੀਅਨ ਕਲਾਸੀਫਿਕੇਸ਼ਨ ਆਫ ਇੰਪੇਅਰਮੈਂਟ, ਡਿਸੇਬਿਲਿਟੀ ਐਂਡ ਹੈਂਡੀਕੈਪ, ਇੰਡੀਅਨ ਕਲਾਸੀਫਿਕੇਸ਼ਨ ਫੋਰ, ਇੰਟਰਨਲ ਕਲਾਸੀਫਿਕੇਸ਼ਨ। ਪਹਿਲੀ ਗੱਲ ਤਾਂ ਜਿਹੜੀਆਂ ਲਾਸਟ ਵਾਲੀਆਂ ਦੋ ਆਪਸ਼ਨ ਦਾ ਸਿੱਧੀਆਂ ਗਲਤ ਹੋ ਗਈਆਂ, ਇੰਟਰਨਲ ਕਲਾਸੀਫਿਕੇਸ਼ਨ ਦਾ ਕੋਈ ਮਤਲਬ ਨਹੀਂ ਹੈਗਾ, ਹੈ ਨਾ। ਹੁਣ ਆਪਾਂ ਗੱਲ ਕਰਨੀ ਆ ਫੋਰ ਕੇ ਆਫ। ਬਿਲਕੁਲ ਜੀ, ਇੰਡੀਅਨ ਕਲਾਸੀਫਿਕੇਸ਼ਨ ਆਫ, ਏ ਆਪਸ਼ਨ ਇਜ਼ ਦਾ ਰਾਈਟ ਆਂਸਰ। ਨੈਕਸਟ, ਕਨਸੈਪਟ ਆਫ ਆਈਡੈਂਟੀਟੀ ਵਰਸਿਸ ਰੋਲ ਕਨਫਿਊਜ਼ਨ ਹੈਪਨ ਇਨ, ਆਈਡੈਂਟੀਟੀ ਵਰਸਿਸ ਰੋਲ ਕਨਫਿਊਜ਼ਨ ਕਿਸ ਉਮਰ ਦੇ ਵਿੱਚ ਹੁੰਦਾ ਹੈ? ਅਰਲੀ ਚਾਈਲਡਹੁੱਡ, ਐਡੋਲਸੈਂਟ ਸਟੇਜ, ਚਾਈਲਡਹੁੱਡ ਜਾਂ ਫਿਰ ਮਿਡਲ ਚਾਈਲਡਹੁੱਡ? ਅਰਲੀ ਚਾਈਲਡਹੁੱਡ ਸਟੇਜ, ਐਡੋਲਸੈਂਟ ਸਟੇਜ, ਚਾਈਲਡਹੁੱਡ ਜਾਂ ਫਿਰ ਮਿਡਲ ਚਾਈਲਡਹੁੱਡ? ਆਂਸਰ ਕਰੋ ਫਟਾਫਟ। ਅਰਲੀ ਚਾਈਲਡਹੁੱਡ ਸਟੇਜ, ਐਡੋਲਸੈਂਟ ਸਟੇਜ, ਚਾਈਲਡਹੁੱਡ ਜਾਂ ਫਿਰ ਮਿਡਲ ਚਾਈਲਡਹੁੱਡ? ਮੈਨੂੰ ਆਂਸਰ ਟਾਈਪ ਕਰਕੇ ਸੈਂਡ ਕਰੋ, ਐਵੇਂ ਨਹੀਂ, ਏ ਬੀ ਸੀ ਆਪਸ਼ਨ ਨਹੀਂ। ਯੈਸ, ਐਡੋਲਸੈਂਟ ਸਟੇਜ, ਹੂ ਆਈ ਐਮ ਵਾਲੀ ਸਟੇਜ, ਮਤਲਬ ਆਈਡੈਂਟੀਟੀ ਵਰਸਿਸ ਰੋਲ ਕਨਫਿਊਜ਼ਨ। 18th ਕੁਐਸਚਨ, ਦਾ ਰਾਈਟ ਸੀਕੁਐਂਸ ਆਫ ਮੇਜਰ ਸਟੇਜ ਆਫ ਕੋਗਨੇਟਿਵ ਗਰੋਥ ਇਜ਼ ਪ੍ਰਪੋਜ਼ਡ ਬਾਈ ਜਰੋਮ ਬਰੂਨਰ ਆਰ, ਕਿਹੜੇ ਇਹਨਾਂ ਵਿੱਚੋਂ ਜਿਹੜੀਆਂ ਸਹੀ ਸਟੇਜਿਸ ਕਿਹੜੀਆਂ? ਜਰੋਮ ਬਰੂਨਰ ਨੇ ਕਿਹੜੀ ਸਟੇਜਿਸ, ਸਹੀ ਸਟੇਜਿਸ ਦਿੱਤੀਆਂ ਸੀ? ਸਿੰਬੋਲਿਕ, ਆਈਕੋਨਿਕ, ਇਨੈਕਟਿਵ। ਆਈਕੋਨਿਕ, ਸਿੰਬੋਲਿਕ, ਇਨੈਕਟਿਵ, ਇਨੈਕਟਿਵ, ਆਈਕੋਨਿਕ ਔਰ ਸਿੰਬੋਲਿਕ, ਜਾਂ ਫਿਰ ਸਿੰਬੋਲਿਕ, ਇਨੈਕਟਿਵ ਜਾਂ ਫਿਰ ਆਈਕੋਨਿਕ? ਕੀ ਆਂਸਰ ਆਏਗਾ ਜੀ? ਬਿਲਕੁਲ ਸਹੀ ਹੈ ਜੀ, ਇਨੈਕਟਿਵ, ਆਈਕੋਨਿਕ ਐਂਡ ਸਿੰਬੋਲਿਕ, ਮਤਲਬ ਸੀ ਆਪਸ਼ਨ ਇਹਦਾ ਰਾਈਟ ਆਂਸਰ ਹੈ। ਸੈਕਿੰਡ ਲਾਸਟ ਕੁਐਸਚਨ ਆਫ ਦਾ ਡੇ, ਇਫ ਅ ਚਾਈਲਡ ਵਿਲ ਨਾਟ ਲਰਨ ਬਿਫੋਰ ਹੀ ਇਜ਼ ਕੇਪੇਬਲ ਟੂ ਲਰਨ, ਦੈਨ ਵਾਈ ਬੋਦਰ? ਇਫ ਅ ਚਾਈਲਡ ਵਿਲ ਲਰਨ ਆਟੋਮੈਟਿਕਲੀ ਆਫਟਰ ਹੀ ਹੈਜ਼ ਕੇਪੇਬਿਲਿਟੀ ਟੂ ਲਰਨ, ਦੈਨ ਵਾਈ ਬੋਦਰ? ਇਹ ਕੁਐਸਚਨ ਮੋਸਟ ਇੰਪੋਰਟੈਂਟ ਕੁਐਸਚਨ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ, ਬਹੁਤ ਵਾਰੀ ਇਹ ਕੁਐਸਚਨ ਜਿਹੜਾ ਪੇਪਰ ਦੇ ਵਿੱਚ ਰਿਪੀਟ ਹੋਇਆ ਹੋਇਆ।
ਆਲਮੋਸਟ ਹਰ ਇੱਕ ਪੇਪਰ 'ਚ ਕੁਐਸਚਨ ਰਿਪੀਟ ਹੋਇਆ। ਕੀ ਆਨਸਰ ਆਏਗਾ ਇਹਦਾ? ਹੂ ਸੈਡ ਦੈਟ, ਕਿਸਨੇ ਕਹੀ ਸੀ ਇਹ ਗੱਲ ਕਿ ਜੇ ਆਪਾਂ ਸਿੱਖਣ ਦੀ ਉਮਰ ਤੋਂ ਪਹਿਲਾਂ ਨਹੀਂ ਸਿੱਖਦੇ ਤਾਂ ਵੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਜੇ ਆਪਾਂ ਸਿੱਖਣ ਦੀ ਉਮਰ ਤੇ ਸਿੱਖ ਲੈਂਦੇ ਹਾਂ ਤਾਂ ਫੇਰ ਪਰੇਸ਼ਾਨੀ ਵਾਲੀ ਕੀ ਗੱਲ ਹੈ? ਵਟ ਇਜ਼ ਦਾ ਆਨਸਰ ਆਫ 19th ਕੁਐਸਚਨ? ਹਾਂਜੀ, ਕੀ ਆਨਸਰ ਆਏਗਾ ਜੀ? ਸੋਚੋ, ਲੱਗਣਾ ਨਹੀਂ ਚਾਹੀਦਾ। ਯੂ ਹੈਵ ਟੂ ਫਾਈਂਡ ਆਨਸਰ ਬਾਈ ਯੂਅਰ ਸੈਲਫ। ਬਿਲਕੁਲ ਸਹੀ ਹੈ ਜੀ, ਜੀਨ ਪਿਆਜੇ। ਲਾਸਟ ਕੁਐਸਚਨ, ਵਿਚ ਆਫ ਦਾ ਫੋਲੋਇੰਗ ਥਿਊਰੀਜ਼ ਆਈਡੈਂਟੀਫਾਈ 4 ਸਟੇਜਿਸ ਆਫ, ਕਿਹਨੇ ਜਿਹੜੀਆਂ ਆਵਲੀਆਂ 4 ਸਟੇਜਿਸ ਕਿਹਨੇ ਦਿੱਤੀਆਂ ਸੀਗੀਆਂ? ਸੈਂਸਰੀ ਮੋਟਰ, ਪ੍ਰੀ ਆਪਰੇਸ਼ਨਲ, ਕੰਕਰੀਟ ਤੇ ਫਾਰਮਲ ਆਪਰੇਸ਼ਨਲ। ਕਿਹਨੇ ਦਿੱਤੀਆਂ ਸੀ ਇਹ 4 ਸਟੇਜਿਸ? ਥਿੰਕ ਅਗੇਨ ਫੋਰ ਦੈਟ ਕੁਸ਼ਚਨ ਅਨੁਰਾਧਾ। ਇਹਦਾ ਤਾਂ ਆਪਾਂ ਹੁਣੇ ਕਰਕੇ ਹਟੇ ਹਾਂ, ਜੀਨ ਪਿਆਜੇ ਥਿਊਰੀ ਆਫ ਕੋਗਨੇਟਿਵ ਡਿਵੈਲਪਮੈਂਟ। ਜੀਨ ਪਿਆਜੇ ਨੇ ਦਿੱਤੀਆਂ ਸੀ ਇਹ 4 ਸਟੇਜਿਸ। ਠੀਕ ਹੈ ਜੀ, ਅੱਜ ਦੀ ਕਲਾਸ ਦੇ ਵਿੱਚ ਆਪਾਂ 20 ਕੁਸ਼ਚਨ ਡਿਸਕਸ ਕੀਤੇ। 20 ਵਿੱਚੋਂ ਕਿਹਦੇ ਕਿੰਨੇ ਸਹੀ ਗਏ ਆ ਪਹਿਲਾਂ ਤਾਂ ਮੈਨੂੰ ਇਹ ਦੱਸੋ, ਫਿਰ ਮੈਨੂੰ ਇਹ ਦੱਸੋ ਕਿ ਤੁਹਾਡੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਕਿਸ ਲੈਵਲ ਤੇ ਚੱਲ ਰਹੀ ਹੈ। ਪੜ੍ਹਦੇ ਹੁੰਦੇ ਹੋ ਕਿ ਛੱਡਤਾ ਪੜ੍ਹਨਾ? ਪੜ੍ਹਦੇ ਹੁੰਦੇ ਹੋ ਕਿ ਛੱਡਤਾ ਪੜ੍ਹਨਾ? ਉਹਨੇ ਪੁੱਛਿਆ ਕਿ ਕਿਹੜੀਆਂ ਕਿਹਨੇ ਇਹ 4 ਸਟੇਜਿਸ ਦਿੱਤੀਆਂ ਸੀ। ਠੀਕ ਹੈ ਜੀ, 12/12। ਓਕੇ, ਗੁੱਡ। ਪੜ੍ਹਦੇ ਹੁੰਦੇ ਹੋ, ਪੜ੍ਹਨਾ ਹੀ ਚਾਹੀਦਾ। ਚਲੋ ਠੀਕ ਹੈ ਰਾਜੇ, ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ ਕਲਾਸ ਦੇ ਵਿੱਚ, ਰਾਈਟ 8 ਵਜੇ ਅਗੇਨ ਹੋਰ ਨੈਕਸਟ ਕੁਐਸਚਨ ਕਰਾਂਗੇ। ਹਾਂਜੀ ਰਾਜੇ, ਹਜੇ ਤੀਕਰ ਕੋਈ ਵੀ ਓਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਆਈ ਤਾਂ ਮੈਂ ਇਹੀ ਮੰਨ ਕੇ ਚੱਲਦੀ ਹਾਂ ਕਿ ਸਾਰਾ ਪੇਪਰ ਹੀ ਦੁਬਾਰਾ ਹੋਏਗਾ, ਸਾਰਾ ਪੇਪਰ ਹੀ PSTET ਦਾ ਦੁਬਾਰਾ ਹੋਏਗਾ। ਬਾਕੀ ਓਫੀਸ਼ੀਅਲ ਨੋਟੀਫਿਕੇਸ਼ਨ ਦੀ ਆਪਾਂ ਵੇਟ ਕਰ ਸਕਦੇ ਹਾਂ। ਠੀਕ ਹੈ।